ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਪਿਛਲੇ ਦਿਨੀ ਪਿੰਡ ਡਲ ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਗਰੀਬ ਪਰਿਵਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਇਹ ਪਰਿਵਾਰ ਦੋ ਵਕਤੀ ਰੋਟੀ ਤੋਂ ਵੀ ਆਤਰ ਸੀ, ਕਿਉਂਕਿ ਇਹਨਾਂ ਬੱਚਿਆਂ ਦਾ ਕਮਾਉਣ ਵਾਲਾ ਪਿਤਾ ਕਿਸੇ ਭਿਆਨਕ ਬਿਮਾਰੀ ਕਾਰਨ ਮੌਤ ਦੇ ਮੂੰਹ ਵਿੱਚ ਚਲਾ ਗਿਆ ਸੀ। ਜਦੋਂ ਇਹ ਖਬਰ ASI ਦਲਜੀਤ ਸਿੰਘ ਹਾਲ ਨਿਵਾਸੀ ਅੰਮ੍ਰਿਤਸਰ ਦੇ ਨਜ਼ਰੀ ਪਈ ਤਾਂ ਉਹਨਾਂ ਤੁਰੰਤ ਲੋੜਵੰਦ ਪਰਿਵਾਰ ਨਾਲ ਸੰਪਰਕ ਕੀਤਾ ਅਤੇ ਇੱਕ ਬੇਸਹਾਰਾ ਹੋ ਚੁੱਕੇ ਪਰਿਵਾਰ ਨੂੰ ਬੱਚਿਆਂ ਦਾ ਮਾਮਾ ਬਣ ਕੇ ਸਹਾਰਾ ਦੇਣ ਦਾ ਵਿਸ਼ਵਾਸ ਦਵਾਇਆ ਅਤੇ ਬੱਚਿਆਂ ਦੀ ਪੜ੍ਹਾਈ ਦਾ ਖਰਚ ਚੁੱਕਣ ਦਾ ਭਰੋਸਾ ਵੀ ਦਿੱਤਾ। ਜਿੱਥੇ ਪੁਲਿਸ ਆਪਣੇ ਹੋਰਨਾਂ ਕੰਮਾਂ ਕਰਕੇ ਆਏ ਦਿਨ ਚਰਚਾ ਵਿੱਚ ਰਹਿੰਦੀ ਹੈ, ਉੱਥੇ ਇਸ ਪੁਲਿਸ ਮੁਲਾਜ਼ਮ ਦੀ ਚਾਰੇ ਪਾਸੇ ਸਿਫਤ ਹੋ ਰਹੀ ਹੈ, ਜੋ ਇਸ ਪਰਿਵਾਰ ਲਈ ਮਸੀਹਾ ਬਣ ਕੇ ਆਇਆ ਹੈ ਅਤੇ ਇਸ ਪਰਿਵਾਰ ਨੇ ਵੀ ASI ਦਲਜੀਤ ਸਿੰਘ ਦਾ ਦਿਲੋਂ ਧੰਨਵਾਦ ਕੀਤਾ। ਕਿੰਨਾ ਚੱਲਦਾ? ਬੱਚੇ ਛੋਟੇ ਛੋਟੇ ਘਰ ਦਾ ਗੁਜ਼ਾਰਾ ਹੁਣ ਇਤਰਾ ਹੀ ਆ, ਕੋਈ ਥੋੜਾ ਬਹੁਤਾ ਕੰਮ ਕਰ ਇਦਾਂ ਕਿਸੇ ਦਾ ਦਿਹਾੜੀ ਦਾ ਪਾਤੇ ਸਾਰ ਲਈਦਾ, ਰੱਬ ਦੇ ਆਸਰੇ ਹੀ ਆ। ਤਰਨ ਤਾਰਨ ਤੋਂ ਵਿਸ਼ਾਲ ਕਟਾਰੀਆ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ।